दिन वेले जो लड़दा सी दूजियां लई दरियावां नाल, दिन वेले जो लड़दा सी दूजियां लई दरियावां नाल, शाम पई तो लड़न लग पिया अपने सके भरावां नाल। घर विच रोगी भी कोई होवे सारे सहम है छा जांदा, मरी जमीर ते कोई ना डिठा मातम करदा आहां नाल। सारी दुनिया सोहनी करनी अपने घर दा गंद हुंजो, होका दित्या कुछ नहीं बनना ना कुछ बने सभावां नाल। सोहना जे तू बनना चाहे, सोहना जे तू बनना चाहे, सोहना कुछ दिखा करके मन विच बहुती थां नहीं मिलती। एवें मस्त हवावां नाल मन विच बहुती थां नहीं मिलती, एवें मस्त हवावां नाल। ये लाइना ने जी करमजीत सिंह गठवाल साहब दीआं, बहुत वधिया लाइना ने कि दिन वेले तसी करदे आ दूजे नाल लड़दे ते मुड़ के घरे आ के दूजे लई लड़दे आ ते घरे आ के अपने नाल लड़दे आ। एक वक्खरी तरह दी रुझान साडी जिंदगी दे विच बणिया होया। सो इन्हां खूबसूरत लाइना दे नाल मैं हाजिर हाँ जी जगतार सिंह जग्गी, सब तो पहला जस पंजाबी देखने वाले ते पंजाबी मां बोली नूं प्यार करन वाले प्यारे प्यारे पंजाबियों नूं मेरे वल्लों हमेशा दी तरह प्यार भरी सत श्री अकाल, नमस्कार, आदाब, सलाम, हैलो हाय ते नाल दे नाल बहुत बहुत निघा स्वागत अज्ज दे इस लाइव शो दे विच। अज मैं हुणे ही पहुँचा स्टूडियो, हजे थोड़ी देरी हुई है। अज्ज का टूर जिहड़ा सीगा फ्रिजनो वाले पासे सी, फ्रिजनो सारे दोस्तों मित्रों मिल के आए हैं, कुछ ऐडा उडा शूट कीतियां उत्थे ते मैं हुणे स्टूडियो पहुँचा। तो वैसे मैं सोचदा सीगा जे प्रोग्राम रिकॉर्ड करके जावां तो मैं आराम नाल सारा दिन उत्थे ला देवां, पर फिर मेरी कोशिश यही हुंदी है कि वाह लगदे आ प्रोग्राम लाइव ही करिए। लाइव प्रोग्राम दे विच इक तां बहुत सारी अपडेट हो जाती है, बहुत सारिया गल्लां बातां जिहड़ियां साडियां हो जांदियां एक दूजे दे नाल। तो रिकॉर्डड प्रोग्राम ठीक है, तुसीं देखदे हो, फीडबैक भी दिंदे हो, तो नाल दी नाल उहदा सारा गलबात भी अपनी हुंदी है, पर अपना प्रोग्राम अज लाइव है तो लाइव गल्लां करके कुछ ना कुछ गल आपां कर सकदे हां। थोड़ी पंजाब दी गल करिए तो सिद्धू कहिंदे नवजोत सिद्धू ने जाना अज दिल्ली, तो अज कहिंदे भी कोई ना कोई पटाका पै जाणा। पटाके तो भाव यह है भी जां तां कहिंदे आर दी ते जां पार दी, तो हो सकदा है ये सबब नहीं, एक गल समझ आई, वैसे चक्कर नहीं समझ आया। जदों ये तय होया कि सिद्धू दिल्ली जा रहा तो उदों ही केजरीवाल साहब ने अपने फेसबुक पर पाता कि मैं चंडीगढ़ जा रहा, भी कितने लोग ये ना समझन भी अज सिद्धू दिल्ली गया तो चोरी छिपे कितने उन्होंने मिलया। सो कई कुछ ही हो सकता है, हो सकता अज कांग्रेस वाले सोनिया गांधी या सारे राहुल गांधी उन्होंने कोई थापड़ा थुपड़ा दे के कोई वो तो मैं शब्द हुण नहीं वरतदा, इहो जिहा राजनीति चलदे तो खैर उहो जिहा शब्द है, कोई भी उन्होंने अहुदा अहुदा दे के ते हो सकता पत्या लैन, तो हो सकता जे पटाका पिया ही पिया तो आने वाले दिनों में ये डिकलेयर हो सकता कि आ सिद्धू आम आदमी पार्टी आ गया। पर एक जो आम आदमी पार्टी बनी सी तो मैं उदों एक वैसे जोक सुनाया सी, जोक सीगा जोक ही, तो पर बहुत लोगों ने उहदा रिएक्शन दिता सी, बहुत लोगों ने मैनू उहदे आए सी भी यार गल तां तेरी सही आ। कहिंदे भी तीन बंदे गल्लां करदे सी, एक कहिंदा यार मेरा मुंडा तंग बहुत करता, आखे नहीं लगता, सारा दिन कुड़ियां मगर घूमता रहिंदा, तो वह मोटरसाइकिल लैके इधर जाता, उहदा यारां दोस्तां नाल खांदा पींदा भी हैगा, तो मैं तो अपने मुंडे तो बड़ा दुखी हाँ। दूजा कहिंदा मेरा मुंडा भी यार यही हाल है, झूठ बहुत बोलता, जाता कितें आ दसदा कितें आ, तो की करिए अजकल दी औलाद दा, मैं बड़ा औखा बहुत औखा मुंडे तो ना पढ़ता पुढ़ता ना कुछ करता, तो करिए। तीजा कहिंदा भरावा मेरा मुंडा तो ना तो झूठ बोलता, ना कदे कुड़ियां मगर गेड़े लाउंदा, ना वो फिल्मां देखण जांदा, तो ना वो वारागर्दी करदा, तो ना वो खांदा पींदा कुछ। उस दूजे दोनों हैरान हो गए, यार तू सानू फटाफट दस भी तू इदा किवें रखिया अपने मुंडे नूं। वो कहिंदा मैं नहीं रखिया, वो कुदरती हैगा, वो है ही हजे दो साल का, तो जो वड्डा होऊ तो भरावा पता लगू भी किधर किधर जांदा। सो हुण आम आदमी पार्टी की गल करिए तो वड्डी हो गई आ, वड्डी होण तों बाद जिहड़ा रुख उहदा नज़र आ रहा सानू, पहला उन्होंने कहा कि सिख समाज का चेहरा जिहड़ा वो मुख्यमंत्री होएगा पंजाब का, उहदा ही हक है। ये कहना चाहिए सीगा मुख्यमंत्री कोई भी होवे पर वो पंजाब का भला करन वाला होगा। सिख समाज की गल करिए साढ़े हुण तक सारे मुख्यमंत्री सिख ही सीगे, वैसे तो चलो चंगे भी हैगे सी, बहुत सारे ने बेड़ा गर्क भी किया हैगा। दूजी गल अज उन्होंने ये अनाउंस की है भी 200 यूनिट बिजली पंजाब नूं फ्री दिती जाऊगी, इहदा मतलब ये आ गया कि ये भी रवायती पार्टियां वांगू एक सोच जिहड़ी लई बैठे आ, कहण तों भाव आ 200 बिजली फ्री देण दी बजाए इन्ना कु पंजाब नूं क्यों नहीं करदे भी लोग पैसे देण।
मतलब कहण दा एजुकेशन की गल करनी चाहिए है, हेल्थ की गल करनी चाहिए है, सिक्योरिटी की गल करनी चाहिए है, धियां भैणां दे जिहड़ी उत्थे इज्जत लुट हुंदी उहदी गल करनी चाहिए है। मतलब उन्होंने दाल आटे ते लाता किसी ने, किसी ने स्मार्टा फोनों पर लाता पंजाब नूं, ते किसी ने हुण आके 200 यूनिट बिजली फ्री देण दी गल कीती है। सो ये रब्बी बचावे जी, परमात्मा ही भला करे पर पंजाब दा, पर आने वाला समा लगता है भी काफ़ी औखा रहेगा पंजाब वास्ते। चलो असी यही अरदास करते परमात्मा भली करे। प्रोग्राम वल चलते हैं। प्रोग्राम जिवें असी अज गल करी दी है कि अज किसी ना किसी महान हस्ती नूं याद करीदा है, संगीत दे नाल संबंधित हुंदे ने, सुरां दे नाल संबंधित हुंदे ने, या फिर अक्षरां दे नाल संबंधित हुंदे ने, कोई वड्डियां हस्तियां उन्हां नूं तुहाडे नाल याद करने की कोशिश करी दी है। तो मैनू पिछे जे पिछली बार जदों मैं फ्रिज नूं गया तो उत्थे इन्हां दी संस्था बनी हुई एक लाल चंद जमला जट संस्था, वो कहिंदे वी यार अगे तू लाल चंद जमला जट जी दा प्रोग्राम काफ़ी करदा हुंदा सी, हुण तू कदे कीता ही नहीं। वो असल च मैं प्रोग्राम जदों करदा उन्हां दा सीगा ते उह जदों उन्हां दा हुंदा सीगा जन्मदिन ते जां फिर डैथ एनीवर्सरी, उदों ज़्यादातर मैं करदा सीगा। ते मैं कहा वी हुण आपां इह है कि असी प्रोग्राम जिहड़ा उन्हां दा नाल दी नाल भी करना चाहिए। आम तौर पर 20 दिसंबर उन्हां दा जिहड़ा डैथ होई सी 1991 नूं, ते 28 मार्च 1914 उन्हां दा जन्म होया सीगा चक 384 पाकिस्तान दे विच, जो कि लाइलपुर खालसा कॉलेज दे विच हैगा लुधियाने, उहनां दी डैथ होई सी। ते मैं कहा कहिंदे वी यार वैसे भी कदे उन्हां नूं याद कर लिया करो तुसीं, लाल चंद जमला जट जी साडी देण है। ते मैं जी चलो हुण खास तौर पर उन्हां दी फरमाइश ते कह लो जां ऊं तां असीं जिन्ना मर्जी याद कर लईए इहो जिहे बंदिआं नूं उन्ना ही थोड़ा, ते चाहे आपां इह गल कर लईए वी उन्हां नूं वैसे याद करना बणदा साडा लाल चंद जमला जट। इस करके भी याद करना बनता कि वो एक उन्होंने तुंबी की काढ़ उन्होंने कढ़ी सी, संगीत जिहड़ा उन्हों का असी इं कह सकते हैं बाबा बोर्ड पंजाबी गायकी का कह सकते हैं, क्योंकि उन्हों तो ही अगे जिहड़ा गायकी जिहड़ी प्रचलित गायकी स्टेजा की गायकी ज्यादा उन्होंने तो बाद ही चली शुरू हुई है। उदू पहला भी गायक कलाकार बथेरे हुए हैं, पर साडी जे असी गल करिए मेरे तो अगली पीढ़ी की जां उस तो अगली पीढ़ी की उपरली दी, तो वो फिर लाल चंद जमला जट नूं ज़्यादा जानते हैं, क्योंकि 1914 जे किन्ने ही पैदा हुए ने, तो उदू बाद 1991 डैथ हुई है, तो वाहवा समा 77 साल की उम्र से, तो मतलब तो वाहवा समा उन्होंने गाया तो वधिया गाया। खेड़ा राम सीगा जी उन्होंने पिता जी का नाम हरनाम कौर, माता का नाम सीगा, तो बाकी उन्होंने असी पुत्र जड़े ने उन्होंने भी शायद पिछे जे डैथ हो गई है। जसदेव जमला इतने फ्रेंजों रेंदे सीगे, कई बार मिलने का भी मौका मिले, उन्होंने बहुत सारे शिगिर्द भी ने, उन्होंने परिवार के बहुत सारे मैंबर है। सो अज उन्होंने याद करेंगे जी। याद असी वैसे तो जदों लाल चंद जमला जट जी का नाम पहले ही दिमाग से आता है, एकदम शूटा वट के पूरी स्पीड के नाल, हवा की स्पीड नालों भी तेज़, आवाज़ की स्पीड नालों भी तेज़, साडा दिमाग एकदम साडे पिंडां दे विच पहुँच जाता। जदों खेतां दे विच कोई पानी पूनी लाउंदे बंदे जां खेतां च कोई काम कार करदे आ, तो लागले पिंडों जदों आवाज़ आउंदी है सतगुर नानक तेरी लीला न्यारी है नीझा लाला वेंदी दुनिया सारी है, तो आवाज़ हवा दे रुख नाल कदे वज जांदी है कदे घट जांदी है, कदे वज जांदी है कदे घट जांदी है, तो वह एक वक्रा आनंद, आनंद भी छड्डो वक्रा सरूर वह समा दिंदा सी जदों लाल चंद जमला जी दे सी गाने सुनदे सीगे। सो अज भी उन्हां दे एक दो गाने सांझे करांगे, बाकी नाल नाल ही तुहाडियां आपां कालां लैणियां शुरू कर देणियां, कुछ तुसीं भी कहना चाहुंदे सुनना सुनाउणा चाहुंदे हो। हाँ, पर उस तो पहलां एक मैसेज मैनू आया सी, वो मैं जिक्र करना तुहाडे नाल भुल गया, गीत तो पहला वो करना चाहुंदा। एक असी अज खबर दिखाई सी 5 बजे पैसिफिक टाइम, खबर सारिया ही सीगियां दिखाइया, वैसे एक खबर का खास तौर पर जिक्र सानू किया, किसी ने मैसेज किया, कल एक असी शूटिंग करके आए सीगे इत्थे मरसड पैंदा जी, जिथे असी पहला कॉलेज एक दिखाया सीगा, ते असी माण वाली गल की सी पंजाबियों वास्ते, माण वाली गल है कि 50 लाख डॉलर राज कालों उत्थों दे बिजनेसमैन जिहड़े उन्होंने डोनेट किया, तो उन्होंने नाँ ते एक राज कालों टैक्नीकल एंड एग्रीकल्चर सेंटर उत्थे बनिया बन रहा, जो कि अगस्त तक तैयार हो जाना अगले साल के 15 महीने, तो उन्होंने गल करते सी। अज कल असी अज खबर दिखाई है, उन्होंने एक होर बड़ा वधिया उपराला किया, मैं कल असल दिखाऊँगा तुहानू वीडियो दुबारा वो, तो वो किसी ने सवाल कि उन्होंने उपराला यह किया 85 फुट उच्चा निशान साहब सॉरी अमेरिकन फ्लैग लाया 85 फुट उच्चा अपनी प्रॉपर्टी के हाईवे 99 के 185 एग्जिट से, असी साउथ में जाने जो नॉर्थ तो साउथ में जाने 185 एग्जिट से 85 फुट उच्चा है फ्लैग,
55 फुट चौड़ा ते 35 फुट 55 फुट लंबा ते 35 फुट चौड़ा ते उहदे टॉप दे उपर एक ओंकार लाया उन्होंने वह मैं कल नूं तुहानूं वीडियो दिखाऊंगा अज खबरां दे विच आई सी तो सानूं किसी ने यह क्वेश्चन किया वैसे तो वधाई दी उन्होंने बहुत क्वेश्चन किया भी की यह लीगली ही लवाया उन्होंने ज किवें किया तो मैं दस दी जी बकायदा टोटल ही परमिशन जी लैनी पैंदी है कल्ली कल्ली चीज़ की परमिशन लैनी पैंदी है प्रॉपर्टी चाहे अपनी है तो फिर उन्होंने ये कुछ असर रसूख कह लो तो बाकी उत्थे जिहड़ा 2.5 फुट बाई 1.5 फुट का उपर एक ओंकार का निशान लाया रोड तो दिसदा पूरी कल्ली कल्ली चीज़ की उन्होंने परमिशन ली है जवाब शायद साडे दर्शक जिन्हों का सवाल आया से उन्होंने मिल गया होगा। ब्रेक तो बाद एक बार फिर हाजिर है जी मैं जगतार सिंह जग्गी प्रोग्राम लैके लाइव तुहाडियां कालां सिलसिला शुरू करदे आं ते नाल दी नाल गीत जिहड़ी गलबात कर रहे हैं वो लाल चंद जमला जट जी साढ़े पंजाबी गायकी दे बाबा बोर्ड जिहड़े हैगे ने वक्खरी तरह की गायकी और जदों असी सुनते जिदा सतगुरु नानक तेरी लीला न्यारी उस तो बाद एक होर गीत लगता हुंदा सी नाल नाल सतगुरु नानक आ जा संगत पई पुकार दी फिर जग दिया चंदना वे मुख ना छुपावे फिर आउंदा सी नानक वीरा शाही फकीरा ते नाल दी नाल हुंदा सी मैं तेरी तू मेरा दस मैं की प्यार विचों खटिया सखिया नाम साई दा बोल ठंडी ठंडी वाह सुनिया सुनिया गलियां नहीं आओ मेरे यार बिना होर अनेक गीत कहिंदे ने सियाने ये सारियां गल्लां नाल नाल गीत जिहड़े हैगे ने तुहाडे ज़हन दे विच आ गए होणे नाल आपां कल लैणे नाल दी नाल शुरू कर दिंदे कल सिलसिला। हाँ जी सति श्री अकाल जी तुसीं आउंदे रहो जी। हाँ जी जगतार सिंह जी सति श्री अकाल जी की हाल चाल जी मनजीत सिंह जी स्वागत है। हाँ जी चक्कण दा बड़ा चा हुंदा सी जवाकां नूं उदों पर एक नजारा जिहड़ा सीगा जी जदों सुणदे हुंदे सी गाणे खेतां च उपर स्पीकर किसे दा लग्गिया होणा आवाज हवा नाल वध जाणी कदे घट जाणी ओह बड़ा वखरा जिहा कम हुंदा सी ते तुसीं देखिया उहनां नूं कदे लाइव देखिया अपने गुरद्वारा साहब तो भाई रिकॉर्डिंग जे कि खंड पाठ खुला हों फरीद दे तकबीर दे सलोक जो तड़के सुनने वाले होंगे ਕਿਉਂਕਿ ਸਾਰਾ ਕੰਮ ਵੀ ਹੱਥੀ ਹੁੰਦਾ ਸੀ ਪਰਮਾਤਮਾ ਜੁਣ ਦਾ ਵੀ ਟਾਈਮ ਸੀਗਾ ਸਾਰਾ ਬਿਲਕੁਲ ਜੀ ਤੇ ਹਾਂਜੀ ਤੇ ਉਹ ਟਾਈਮ ਸਾਰੇ ਉਹ ਜਿਹੜੇ ਲੰਘ ਗਏ ਉਹ ਨਹੀਂ ਮਿਲਣੇ ਮਰ ਕੇ ਜੀ ਚਲੋ ਠੀਕ ਹੈ ਜੀ ਬਹੁਤ ਵਧੀਆ ਗਰਮੀ ਕਿੱਦਾਂ ਗਰਮੀ ਦਾ ਕਾਫੀ ਹੱਦ ਹੈ ਜੀ 100 ਤੋਂ 105-106 ਸੀ ਅੱਜ ਵੀ ਇੱਥੇ ਤੇ ਗਰਮੀ ਅੱਗੇ ਐਤਕੀ ਜ਼ਿਆਦਾ ਕਹਿੰਦੇ ਕਾਫੀ ਪਹਿਲਾਂ ਤਾਂ ਮੇਰੇ ਖਿਆਲ 2012 ਦੇ ਵਿੱਚ ਪਈ ਸੀ 11-12 ਚ ਫਿਰ 20 ਚ ਪਈ ਸੀਗੀ ਪਿਛਲੇ ਸਾਲ ਵੀ ਜ਼ਿਆਦਾ ਸੀ ਤੇ ਅੱਜ ਕੀ ਵੀ ਜ਼ਿਆਦਾ ਗਰਮੀ ਤੋਂ ਬਚਾ ਖਾਸ ਤੌਰ ਤੇ ਬੱਚਿਆਂ ਦਾ ਤੇ ਬਜ਼ੁਰਗਾਂ ਦਾ ਰੱਖਣਾ ਚਾਹੀਦਾ ਜ਼ਰੂਰੀ ਗਰਮੀ ਜ਼ਿਆਦਾ ਚਲੋ ਮੁੱਦਾ ਫਿਰ ਆਈ ਸੀ ਆਪਣੇ ਲੜਕੀ
ਅੱਛਾ ਅੱਛਾ ਇੱਥੇ ਆਏ ਸੀਗੇ ਫਿਰ ਉੱਥੇ ਇਹ ਤਾਂ ਗਲਤੀ ਹੋ ਗਈ ਯਾਰ ਕੁੜੀ ਨੂੰ ਮਿਲੇ ਲੈਂਦੇ ਚਲੋ ਇਤਿਹਾਸ ਸਾਰਾ ਦੱਸਿਆ ਉਹਨਾਂ ਨੇ ਬਹੁਤ ਵਧੀਆ ਅੱਛਾ ਜੀ ਥੋੜਾ ਅਸੀਂ ਵੱਡਾ ਪੂਰਾ ਕਰਾਂਗੇ ਇਹਦੀ ਪੂਰੀ ਅੱਗੇ ਕੋਸ਼ਿਸ਼ ਕਰਾਂਗੇ ਤਾਂ ਇਹ ਥੋੜਾ ਆਹ ਵੱਡਾ ਮਤਲਬ ਵੱਡਾ ਕਰਕੇ ਦੋ ਹਿੱਸਿਆਂ 'ਚ ਦਿਖਾ ਦਿਓ ਦੋ 'ਚ ਨਹੀਂ ਕਈ ਹਿੱਸੇ ਦਿਖਾਵਾਂਗੇ ਇਹ ਤਾਂ ਇੱਕ ਘੰਟੇ ਦਾ ਕੁਝ ਵੀ ਨਹੀਂ ਹੁੰਦਾ ਲਾਲਚੰਦ ਜਮਲਾ ਜੀ ਦਾ ਕਦੇ ਦੇਖੇ ਦੁਖਿਆ ਲਾਲਚੰਦ ਜਮਲਾ ਦੇ ਗਾਣੇ ਗੁਣੇ ਤਾਂ ਬਹੁਤ ਸੁਣਿਆ ਜੀ ਦੇਖਿਆ ਤਾਂ ਐਵੇਂ ਕਿ ਇਹ ਮੂੰਹ ਆਈ ਹੈ ਨਹੀਂ ਉਦਾਂ ਪਾਪਾ ਜੀ ਨਾਲ ਕਿਤੇ ਕਿਤੇ ਉਹਨਾਂ ਦੀ ਗੱਲਬਾਤ ਹੋ ਜਾਂਦੀ ਸੀਗੀ ਜਾ ਜਾਂਦੇ ਸੀ ਉਹਨਾਂ ਦੇ ਕੋਲ ਅੱਛਾ ਤੇ ਅਸੀਂ ਤਾਂ ਨਹੀਂ ਬਾਲਾ ਐਵੇਂ ਕਿ ਦੇਖ ਕੇ ਨਾ ਕਦੇ ਗਾਉਂਦੇ ਦੇਖੇ ਆ ਕਨੇਡੇ ਸਾਡੇ ਭਾਅ ਜੀ ਨੇ ਦੇਖੇ ਸੀ ਇੱਕ ਵਾਰ ਅਸੀਂ ਸ਼ੋ ਸਨ ਮੇਰੇ ਖਿਆਲ 76-77 'ਚ ਆਏ ਸੀਗੇ ਅੱਛਾ ਜੀ ਤੇ ਉਹ ਕਹਿੰਦੇ ਵੀ ਇੱਥੇ ਮੁੰਡੇ ਕਾਪੀਆਂ ਰੱਖ ਕੇ ਮੂਹਰੇ ਗਾਉਂਦੇ ਆ ਇੱਥੇ ਕਹਿੰਦਾ 100-150 ਗੀਤ ਛਾਲਾ ਮਾਰਦਾ ਦੱਸੋ ਕਿਹੜਾ ਸੁਣਾਵਾਂ ਸਹੀ ਹੈ ਜਵਾਨੀ ਕਲਾਮੀ ਹਾਂ ਨਾਲੇ ਉਹਦੇ ਆਪਦੇ ਲਿਖੇ ਸਾਰੇ ਸ਼ੇਰੋ ਸ਼ਾਇਰੀ ਨਾਲ ਕਰਨੀ ਨਾਲ ਲੋਕਾਂ ਨੂੰ ਹਸਾਈ ਵੀ ਜਾਣਾ ਗੱਲਾਂ ਬਾਤਾਂ ਕਰਕੇ ਤੁਸੀਂ ਦੇਖ ਲਓ ਵੀ ਇਹ ਬੰਦੇ ਕਿੱਦਾਂ ਦੇ ਸੀਗੇ ਜਿੰਨੇ ਸਾਡੇ ਸ਼ੌਂਕੀ ਲਾ ਲਓ ਇਹ ਲਾ ਲਓ ਜਿੰਨੇ ਪੁਰਾਣੇ ਬੰਦੇ ਹੋਏ ਆ ਕੋਲੋਂ ਹੀ ਲਿਖ ਕੇ ਸਾਰਾ ਗਾਉਂਦੇ ਰਹੇ ਆ ਅੱਜ ਕੱਲ੍ਹ ਤਾਂ ਉਹ ਉਹਨਾਂ ਦੇ ਕਹਿਣਗੇ ਕਾਪੀ ਨਹੀਂ ਸਾਡੀ ਸੂਤਾਂ ਦੀ ਦੋ ਅੱਖਰ ਵੀ ਨਹੀਂ ਸਾਨੂੰ ਤਾਂ ਯਾਦ ਰਹਿੰਦੇ ਸਹੀ ਗੱਲ ਹੈ ਬਹੁਤ ਬੁਰਾ ਹਾਲ ਹੈ ਦੇਖ ਲਓ ਕਿੰਨਾ ਜਵਾਨੀ ਕਲਾਮੀ ਕਿੰਨਾ ਅਨਪੜ੍ਹ ਬੰਦੇ ਸੀਗੇ ਕਿੰਨਾ ਲਿਖ ਲਿਖ ਕੇ ਗਾਇਆ ਇਹ ਨਹੀਂ ਕੋਲੋਂ ਹੀ ਹਾਂ ਜੀ ਕਈ ਘੰਟੇ ਗਾਉਂਦੇ ਜੀ ਕਈ ਘੰਟੇ ਜੀ ਜੇ ਆਪਾਂ ਜਿੰਨੇ ਮਰਜ਼ੀ ਗਾਣੇ ਕਹਿੰਦੇ ਸੀ ਉਹੀ ਸੁਣਾਈ ਜਾਵਾਂਗੇ ਜੀ ਸੁਣੀ ਜਾਓ ਜਿੰਨੇ ਤੁਸੀਂ ਸੁਣਨੇ ਆ ਹਾਂਜੀ ਬਿਲਕੁਲ ਜੀ ਬਿਲਕੁਲ ਤੇ ਕਿਆ ਹਾਲਤ ਹੈ ਜੀ ਜਮਲੇ ਹੁਣਾਂ ਦਾ ਇੱਕ ਇਹਨਾਂ ਦੇ ਨੇ ਮੈਂ ਦੇਖਿਆ ਸੀ ਇਹਨਾਂ ਦੀ ਨੋਂ ਆ ਗਾਉਂਦੀ ਚਿਮਟੇ ਨਾਲ ਹਾਂ ਚਿਮਟੇ ਵਾਲੀ ਬੀਬੀ ਪਰ ਉਹ ਨਹੀਂ ਚਿਮਟੇ ਵਾਲੀ ਬੀਬੀ ਇੱਕ ਦਿਨ ਮੈਂ ਉਹ ਯੂਟਿਊਬ ਤੇ ਦੇਖੀ ਬਹੁਤ ਸੋਹਣਾ ਗਾਉਂਦੀ ਉਹ ਵੀ ਕੁੜੀ ਬਈ ਪਰਮਜੀਤ ਚਿਮਟੇ ਵਾਲੀ ਸੀ ਸ਼ਾਇਦ ਲੱਖ ਦਿੰਦੇ ਸਾਨੂੰ 50,000 ਵੀ ਕੋਈ ਦੇ ਕੇ ਰਾਜੀ ਨਹੀਂ 2,00,000 8-8-10-10 ਲੱਖ ਚਲੋ 8-10 ਲੱਖ ਨਾ ਤੇ ਸਾਨੂੰ ਕਹਿੰਦੀ ਕੋਈ 50,000 ਦੇ ਕੇ ਵੀ ਰਾਜੀ ਨੀ ਜੀ ਬਿਲਕੁਲ ਬਿਲਕੁਲ ਪਰ ਉਹ ਕਹਿੰਦੀ ਵੀ ਜੋ ਚਾਹੁੰਦੇ ਹੋ ਅਸੀਂ ਗਾਉਣਾ ਨਹੀਂ ਅਸੀਂ ਤਾਂ ਆਪਣੇ ਜੋ ਬਜ਼ੁਰਗਾਂ ਦਾ ਸੀਗਾ ਦੱਸਦੀ ਇਹਨਾਂ ਨੂੰ ਬਜ਼ੁਰਗ ਹੀ ਦੱਸਦੀ ਪਤਾ ਨਹੀਂ ਹੁਣ ਰੱਬ ਜਾਣੇ ਸ਼ਕੀਨ ਹੋਊ ਜਾਂ ਕੋਈ ਮੁਸੀਕੇ 'ਚ ਹੋਊਗੀ ਹੋ ਸਕਦਾ ਸ਼ਰੀਕੇ 'ਚ ਹਾਂਜੀ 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 ਬਾਕੀ ਤੁਸੀਂ ਲੀਡਰਾਂ ਦੀ ਗੱਲ ਕਰਦੇ ਸੀਗੇ ਜੀ ਪਾ ਦੂੰਗੇ ਪਟਾਕੇ ਅੱਜ ਫਿਰ ਹਾਂਜੀ ਪਟਾਕੇ ਪਾ ਦੂੰਗੇ ਅੱਜ ਮੈਂ ਕਿਹਾ ਸਿੱਧੂ ਦੇ ਤੂੰ ਇੱਕ ਇੰਚ ਬਣਦੇ ਲੱਗਦਾ ਹੋਰ ਥੋੜ੍ਹੀ ਦੇਰ ਤੱਕ ਦੇਖੋ ਕੀ ਹੁੰਦਾ ਮਤਲਬ ਹੱਦ ਹੀ ਹੈ ਉਹਦਾ ਚਲੋ ਇਹ ਵੀ ਆਪਾਂ ਕੱਲ੍ਹ ਮੇਰੇ ਖਿਆਲ ਗੱਲ ਕਰ ਲਾਂਗੇ ਜੇ ਕਰਾਂਗੇ ਗੱਲ ਫਿਰ ਹਜੇ ਕੱਲ੍ਹ ਨੂੰ ਇਹਦਾ ਖੋ ਲੈਂਦੇ ਹੋ ਕੀ ਹੁੰਦਾ ਅਤੇ ਕੀ ਤੁਸੀਂ ਕੀ ਲੈ ਕੇ ਸਾਡੇ ਦਰਸ਼ਕਾਂ ਵਾਸਤੇ ਕਹਿੰਦੇ ਕਿੱਧਰ ਨੂੰ ਜਾ ਰਹੇ ਨੇ ਲੀਡਰ ਕਹਾਉਣ ਵਾਲੇ ਲੋਕਾਂ ਦੇ ਦਾਸ ਬਣ ਕੇ ਸੇਵਕ ਸਦਾਉਣ ਵਾਲੇ ਜੀ ਮਤਲਬ ਜੋ ਜਾਂਦੇ ਹੈਂਕੜ 'ਚ ਭਟਕਦੇ ਨੇ ਨਾਨਕ ਦਾ ਨੂਰ ਬਣ ਕੇ ਹਨੇਰਾ ਹਟਾਉਣ ਵਾਲੇ ਸੇਵਾ ਤੇ ਛੱਡ ਕੇ ਬਣ ਗਏ ਨਰੋਲ ਚਮਚੇ ਸਰਦਾਰੀਆਂ ਦੇ ਮਾਲਕ ਸੂਰੇ ਕਹਾਉਣ ਵਾਲੇ ਜੀ ਚੌਂਤਰ ਦੇ ਲਾਲਸਾ ਦੀ ਅੱਖਾਂ ਤੇ ਬੰਨ ਪੱਟੀ ਭੁੱਲੇ ਨੇ ਆਪ ਰਸਤਾ ਦਿਖਾਉਣ ਵਾਲੇ ਗਰਜਾਂ ਤੇ ਲਾਲਚਾਂ ਦੇ ਹੱਥਾਂ 'ਚ ਲੈ ਕੇ ਠੂਠੇ ਖੁਰਸੀ ਦੀ ਭੀਖ ਮੰਗਦੇ ਅਣਖੀ ਕਹਾਉਣ ਵਾਲੇ ਜੀ ਗਰਜਾਂ ਦੇ ਲਾਲਚਾਂ ਦੇ ਹੱਥਾਂ 'ਚ ਲੈ ਕੇ ਠੂਠੇ ਖੁਰਸੀ ਦੀ ਭੀਖ ਮੰਗਦੇ ਅਣਖੀ ਕਹਾਉਣ ਵਾਲੇ ਆਪ ਹੀ ਉਲਝ ਬੈਠੇ ਇਸ ਦੀ ਲਪੇਟ ਅੰਦਰ ਮਾਇਆ ਦੀ ਨਾਗਣੀ ਤੋਂ ਜੱਗ ਨੂੰ ਬਚਾਉਣ ਵਾਲੇ ਜੀ ਛੱਡ ਦੇਣ ਆਪ ਕੁਰਸੀ ਚੌਧਰ ਤਿਆਗ ਦੇਣ 93 ਸਾਲਾਂ ਦੀ ਵੀ ਹੋ ਕੇ ਛੱਡ ਦੇਣ ਆਪ ਕੁਰਸੀ ਚੌਧਰ ਤੇ ਆਗ ਦੇਣਾ ਛੋਲੇ ਸ਼ਹੀਦੀਆਂ ਦੇ ਥਾਂ ਥਾਂ ਤੇ ਗਾਉਣ ਵਾਲੇ ਮਨ ਦੇ ਇਸ਼ਟ ਕਿਹੜਾ ਮਨ ਦੇ ਸਿਧਾਂਤ ਕਿਹੜਾ ਰੱਬ ਦੇ ਦੁਆਰਿਆਂ 'ਚ ਲੁੱਟਾਂ ਮਚਾਉਣ ਵਾਲੇ ਮਨ ਦੇ ਇਸ਼ਟ ਕਿਹੜਾ ਮਨ ਦੇ ਸਿਧਾਂਤ ਕਿਹੜਾ ਰੱਬ ਦੇ ਦੁਆਰਿਆਂ ਨੂੰ ਲੁੱਟ ਲੁੱਟ ਖਾਣ ਵਾਲੇ ਪਾ ਪਾ ਕੇ ਨਿੱਤ ਝੇੜੇ ਆਪਸ 'ਚ ਲੜ ਰਹੇ ਨੇ ਇੱਕੋ ਪਿਤਾ ਦੀ ਹਰਦਮ ਤੂਤੀ ਵਜਾਉਣ ਵਾਲੇ ਇੱਕ ਦੂਸਰੇ ਦੀ ਪਗੜੀ ਆਪ ਹੀ ਲਾਈ ਜਾ ਰਹੇ ਨੇ ਪਗੜੀ ਦੀ ਸ਼ਾਨ ਖਾਤਰ ਨਾਅਰੇ ਲਗਾਉਣ ਵਾਲੇ ਇੱਕ ਦੂਜੇ ਦੀ ਆਪੇ ਹੀ ਪਗੜੀ ਲਾ ਰਹੇ ਨੇ ਪਗੜੀ ਦੀ ਸ਼ਾਨ ਖਾਤਰ ਨਾਅਰੇ ਲਗਾਉਣ ਵਾਲੇ ਆਖਰ ਮਾਮ ਕਿਸ਼ਤੇ ਲੈ ਜਾਣਗੇ ਲੀਡਰ ਲੋਕਾਂ ਨੂੰ ਵੰਡ ਵਡਾ ਕੇ ਥਾਂ ਥਾਂ ਲੜਾਉਣ ਵਾਲੇ ਲੋਕਾਂ ਨੂੰ ਵੰਡ ਵਡਾ ਕੇ ਥਾਂ ਥਾਂ ਲੜਾਉਣ ਵਾਲੇ ਬਹੁਤ ਵਧੀਆ ਜੀ ਬਹੁਤ ਮਿਹਰਬਾਨੀ ਜੀ ਸੁਰਿੰਦਰ ਜੀ ਤੁਹਾਡੀ ਧੰਨਵਾਦ ਜੀ ਹੈਲੋ ਜੀ ਸਤਿ ਸ਼੍ਰੀ ਅਕਾਲ ਆਉਂਦੇ ਰਹੋ ਜੀ ਮਾਸੀ ਜੀ ਹੈਲੋ ਜੀ ਸਤਿ ਸ਼੍ਰੀ ਅਕਾਲ ਜੀ ਸੁਰਜੀਤ ਕੌਰ ਜੀ ਮਾਸੀ ਸੁਰਜੀਤ ਕੌਰ ਜੀ ਹੈਲੋ ਜੇ ਧਿਆਨ ਫੋਨ ਵੱਲ ਨਹੀਂ ਹੈਗਾ ਤੇ ਫੀਲ ਹਾਂਜੀ ਹਾਂਜੀ ਮੈਂ ਕਿਹਾ ਤੁਹਾਡਾ ਹੈਲੋ ਜਗਤਾਰ ਆਵਾਜ਼ ਤੁਸੀਂ ਗੁੱਸਾ ਕਰ ਜਾਂਦੇ ਜੀ ਹਾਂਜੀ ਹੈਲੋ ਹਾਂਜੀ ਮੈਂ ਕਿਹਾ ਤੁਸੀਂ ਮੈਂ ਹੈਲੋ ਹਾਂਜੀ ਹਾਂਜੀ ਬੋਲਦੀ ਆ ਮੈਂ ਹਾਂਜੀ ਬੋਲਦੀ ਆ ਬੋਲੋ ਜੀ ਬੋਲੋ ਕੀ ਹਾਲ ਚਾਲ ਆ ਧਿਆਨ ਕਿਉਂ ਨਹੀਂਗਾ ਨਾ ਮੈਂ ਹੈਲੋ ਹੈਲੋ ਕਿੰਨੀ ਵਾਰੀ ਕੀਤੀ ਹੈ ਜੀ ਨਹੀਂ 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 ਬੋਲਦੀ ਆ ਮੈਂ ਠੀਕ ਹੈ ਜੀ ਹਾਂਜੀ ਹਾਂਜੀ ਕੀ ਕਹਿਣਾ ਚਾਹੁੰਦੇ ਬੋਲੋ ਬੋਲੋ ਹਾਂਜੀ ਹਾਂਜੀ ਤੁਸੀਂ ਬੋਲੋ ਕੀ ਕਿਉਂ ਨਹੀਂ ਜੱਟ ਗੀਤ
चलो मेहरबानी जी ठीक है सारे खास तौर गर्मी की गल करते आम तौर पर गड्डी बाहर खड़ी होंगी धुप्पे तो एकदम आके न्याणियों या बजुर्गों को बिठा देने पर वो बहुत नुकसानदायक हैगा बहुत ज़्यादा खतरनाक हैगा गड्डी स्टार्ट कर लो पहला एसी उसी ला लो थोड़ी देर तो फिर किसी बजुर्गों तो आप खास तौर पर बच्चों की गल करते हैं फिर गड्डी दे विच लैके जाओ बहुत जरूरी है गल चल रही है लाल चंद जबला जट जी की तुम भी एक कॉल करके अपने कोई विचार पेश करना चाहते हो कुछ सुनना सुना चाहते हो कोई भी तुहाडे दिल दे बलबले ने लखा पंजाबी नाल सांझे करने चाहते हो तो कर सकते हो। हाजरा जी एक बार फिर तो प्रोग्राम अगे वधाउने आ कालां दा सिलसिला चल रहा नाल नाल गीत संगीत भी जिहड़ा लाल चंद जमला जट जी चल रहा कालां दे सिलसिले नूं ही अगे वधाउने आ आपां ते करदे आ गलबात साडे दर्शकां नाल जी सति श्री अकाल तुसीं आउणे हो सरदार गुरदीप सिंह जी संदर साहब हाँ जी जग्गी साहब सति श्री अकाल जी स्वागत जी तुहाडा बहुत बहुत सति श्री अकाल जी जग्गी साहब कोई भी फील्ड होवे जी उहदे कुछ लोग ऐसे काम कर जांदे आ जिन्हां नूं जिंदगी भर भुलाया नहीं जा सकदा बिल्कुल जी बिल्कुल ਆਉਣ ਵਾਲੀਆਂ ਸਦੀਆਂ ਤੱਕ ਵੀ ਉਹਨਾਂ ਦਾ ਨਾਮ ਯਾਦ ਰਹਿੰਦਾ ਹੈ ਹਾਂਜੀ ਚਾਹੇ ਫੀਲਡ ਕੋਈ ਵੀ ਹੋਵੇ ਕਿਸੇ ਵੀ ਚੀਜ਼ ਚਾਹੇ ਗਾਇਕੀ ਦੀ ਹੋਵੇ ਚਾਹੇ ਕੋਈ ਕੁਰਬਾਨੀ ਦੀ ਹੋਵੇ ਚਾਹੇ ਪੋਲਿਟਿਕਸ ਦੀ ਹੋਵੇ ਜਿਨ੍ਹਾਂ ਨੇ ਪੋਲਿਟਿਕਸ 'ਚ ਵੀ ਹੇਰਾ ਫੇਰੀਆਂ ਕੀਤੀਆਂ ਹੈ ਉਹਨਾਂ ਨੂੰ ਕੌਣ ਯਾਦ ਕਰੂਗਾ ਯਾਦ ਉਹਨੂੰ ਕੀਤਾ ਜਾਏਗਾ ਜਿਹੜਾ ਕੁਛ ਵਧੀਆ ਕੰਮ ਕਰਕੇ ਜਾਏਗਾ ਬਿਲਕੁਲ ਜੀ ਬਿਲਕੁਲ ਬਿਲਕੁਲ ਤੋ ਬਦਲਾਵ ਆਉਣਾ ਪੰਜਾਬ ਦੀ ਰਾਜਨੀਤੀ 'ਚ ਵੀ ਜ਼ਰੂਰੀ ਹੈ जी अपना हाँ जी सॉरी संदर साहब कंटिन्यू हाँ जी जग्गी साहब इंसान घर बदलता है लिबास बदलता है जी रिश्ते बदलता है दोस्त बदलता है समाज ते संसार नू भी बदलन की कोशिश करता है जी बिल्कुल फिर भी खुश घट ते दुखी वध रहिंदा है ज्यादा क्योंकि वो खुद नू नहीं बदलता है वाह जी वाह ਦੂਜਿਆਂ ਦੀ ਥਾਲੀ ਵਿੱਚ ਪਈ ਉੱਲੀ ਵੀ ਉਸਨੂੰ ਨਜ਼ਰ ਆਉਂਦੀ ਰਹੀ ਤੇ ਆਪਣੀ ਥਾਲੀ ਵਿੱਚ ਪਈ ਬਿੱਲੀ ਵੀ ਉਸਨੂੰ ਨਜ਼ਰ ਆਉਂਦੀ ਨਹੀਂ ਇਸੇ ਲਈ ਤਾਂ ਇਨਸਾਨ ਹੈ ਦੁਖੀ ਰਹਿੰਦਾ ਕਿਉਂਕਿ ਉਹ ਆਪਣੇ ਆਪ ਨੂੰ ਬਦਲਦਾ ਹੀ ਨਹੀਂ ਉਮਰ ਭਰ ਗਾਲਬ ਜਿਹੀ ਭੂਲ ਕਰਤਾ ਰਹਾ ਧੂਲ ਚਿਹਰੇ ਪੇ ਥੀ ਸਾਫ ਆਇਨਾ ਕਰਤਾ ਰਹਾ ਕੀ ਬਾਤ ਹੈ ਪਾਨੇ ਵਾਲਿਆ ਗੁਰਦੀਪ ਸਿੰਘ ਸਦਰ ਦਾ ਸੰਦਰਾ ਬਦਲਣਾ ਤੈਨੂੰ ਸੀ ਤੂੰ ਬਦਲਦਾ ਜ਼ਮਾਨੇ ਨੂੰ ਰਿਹਾ ਤੂੰ ਬਦਲਦਾ ਜ਼ਮਾਨੇ ਨੂੰ ਰਿਹਾ ਥੈਂਕ ਯੂ ਕੀ ਬਾਤ ਬਹੁਤ ਵਧੀਆ ਜੀ ਸੰਦਰ ਸਾਹਿਬ ਬਹੁਤ ਧੰਨਵਾਦ ਤੁਹਾਡਾ ਜੀ ਸਤਿ ਸ਼੍ਰੀ ਅਕਾਲ ਜੀ ਆਨਰ ਸਰਦਾਰ ਗੁਰਮੇਲ ਸਿੰਘ ਜੀ ਧੀਰ ਸਾਹਿਬ ਸਰਦਾਰ ਜਗਤਾਰ ਸਿੰਘ ਜੀ ਸਤਿ ਸ਼੍ਰੀ ਅਕਾਲ ਤੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ ਬਹੁਤ ਬਹੁਤ ਸਵਾਗਤ ਜੀ ਅੱਛਾ ਤੁਸੀਂ ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਵੀ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੀ ਡੈਥ ਐਨੀਵਰਸਰੀ ਕਿਹੜੇ ਦਿਨ ਮਨਾ ਰਹੇ ਹੋ ਐਕਚੁਅਲ ਕਿੱਦਣ ਆ ਜੀ ਐਕਚੁਅਲੀ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਨਾ ਮੈਂ ਆਪ ਕਾਫੀ ਕਨਫਿਊਜ਼ ਹੋ ਜਾਂਦਾ ਕਈ ਇਤਿਹਾਸਕਾਰ ਜੂਨ 27 ਕਹਿੰਦੇ ਨੇ ਕੋਈ ਜੂਨ 29 ਕਹਿੰਦੇ ਨੇ ਕੋਈ ਇੱਕ ਤਰੀਕ ਨਹੀਂ ਸਾਡੀ ਕੌਮ ਇਹਨਾਂ ਦੀ ਕੋਈ ਸਹੀ ਅਜੇ ਬਹੁਤੀ ਦੇਰ ਤਾਂ ਨਹੀਂ ਹੋਈ ਮਹਾਰਾਜਾ ਰਣਜੀਤ ਸਿੰਘ ਨੂੰ ਜਿੰਨੀ ਜਿਹੜਾ ਇਹ ਕੈਲੰਡਰ ਹੈਗਾ ਕੋਈ ਆਪਣਾ ਕਹਿ ਸਕਦੇ ਨਾਨਕ ਸ਼ਾਹੀ ਕੈਲੰਡਰ ਉੱਤੇ ਕਿਹੜੀ ਹੈ ਉਹਦੇ ਉੱਤੇ ਹੈਗੀ ਹੈ ਜੂਨ 29 ਹਾਂ 27 ਵਾਲਾ ਕੁਛ ਸੋਸ਼ਲ ਮੀਡੀਆ 'ਤੇ ਲੋਕਾਂ ਨੇ ਕੁਛ ਨੇ ਪਾਇਆ ਸੀ 27 ਨੂੰ ਅਤੇ ਕੋਈ ਬਾਹਲਾ ਕਨਫਰਮੇਸ਼ਨ ਨਹੀਂ ਹੈਗੀ ਆਪਾਂ ਕੱਲ੍ਹ ਹੈਗੀ 29 ਕੋਈ ਨਹੀਂ
ਪਰ ਕਿੰਨੇ ਦੁੱਖ ਦੀ ਗੱਲ ਆ ਕਿ ਸਾਡੀ ਕੌਮ ਐਡੇ ਵੱਡੇ ਮਹਾਰਾਜੇ ਦਾ ਅਜੇ ਤਾਂ 200 ਸਾਲ ਵੀ ਨਹੀਂ ਹੋਇਆ, ਉਹ ਇੱਕ ਦਿਨ ਨਹੀਂ ਲੱਭ ਸਕੀ ਸਹੀ ਡੇਟ ਕਿਹੜੀ ਸੀ। ਸਰਕਾਰੀ ਤੌਰ ਤੇ ਵੀ ਕੁਛ ਨਾ ਕੁਛ ਚਾਹੀਦਾ ਪੰਜਾਬ 'ਚ ਯਾਦ ਕਰਨ ਨਾ ਇਹੋ ਜਿਹੇ ਯੋਧਿਆਂ ਨੂੰ ਇਹੋ ਜਿਹੇ। ਤੁਸੀਂ ਦੇਖੋ ਇੰਨੇ ਨੇ ਪਹਿਲਾਂ ਜਿਹੜੇ ਮੁਗਲ ਬਾਦਸ਼ਾਹ ਹੋਏ ਨੇ ਜਾਂ ਦੂਜੇ ਬਾਦਸ਼ਾਹ ਹੋਏ ਨੇ ਉਹਨਾਂ ਦੇ ਤਰੀਕਾ ਦਾ ਸਾਨੂੰ ਪਤਾ, ਲੇਕਿਨ ਜੇ ਉਹ ਅਜੇ 200 ਸਾਲ ਵੀ ਨਹੀਂ ਹੋਇਆ ਮਹਾਰਾਜਾ ਰਣਜੀਤ ਸਿੰਘ ਨੂੰ ਗਿਆ, 1739 ਵਿੱਚ ਉਹਨਾਂ ਦੀ ਡੈਥ ਹੋਈ ਆ, ਕਿੱਡੀ ਸ਼ਰਮ ਦੀ ਗੱਲ ਆ ਸਾਡੀ ਕੌਮ ਵਾਸਤੇ, ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਸਤੇ। ਬਿਲਕੁਲ ਬਿਲਕੁਲ, ਇਹ ਉਹਨਾਂ ਦਾ ਫਰਜ਼ ਬਣਦਾ ਸੀ ਕਿ ਰਿਸਰਚ ਕਰਦੇ ਕਿ ਕਿਹੜਾ ਦਿਨ ਇਹ ਦਿਨ ਦੁਨੀਆਂ ਤੋਂ ਇੱਥੋਂ ਗਏ ਸੀ ਜਿਹਦੇ ਪੰਜਾਬ ਦੀ ਕਿਸਮਤ ਡੁੱਬੀ ਸੀ। ਹਾਂਜੀ ਆਪਣੇ ਉਸਤਾਦ ਦੀ ਲਾਲ ਚੰਦ ਜਰਨਾ ਜੱਟ ਜੀ। ਹਾਂਜੀ ਹਾਂਜੀ ਹਾਂਜੀ, ਉਹਨਾਂ ਦੀ ਗੱਲ ਚੱਲਦੀ। ਦੇਖੋ ਇਹਨਾਂ ਲੋਕਾਂ ਦੀਆਂ ਕਿਆ ਬਾਤਾਂ, ਜਿਹੜੇ ਮਤਲਬ ਪੁਰਾਣੇ ਜਿਹੜੇ ਸਿੰਗਰ ਹੁੰਦੇ ਸੀ ਉਹ ਤਾਂ ਜ਼ਿਆਦਾ ਅਨਪੜ੍ਹ ਹੀ ਹੁੰਦੇ ਸੀ। ਹਾਂਜੀ, ਤੇ ਯਾਦ ਕਰਨਾ ਆਪਣੇ ਦੀਦਾਰ ਐਂਡ ਪਾਰਟੀ ਜਿਹੜੇ ਆਵਾਜ਼ਾਂ ਵਾਲੇ ਗੀਤ ਗਾਉਂਦੇ ਹੁੰਦੇ ਸੀ, ਉਹ ਆਵਾਜ਼ਾਂ ਕਿਤੇ ਅੱਜ ਹੈਗੀਆਂ ਸਿੰਗਰਾਂ ਦੇ ਵਿੱਚ? ਨਾ ਜੀ ਨਾ, ਅੱਜ ਕੱਲ ਤਾਂ ਮਾਹੌਲ ਹੀ ਚੇਂਜ ਹੋ ਗਿਆ, ਬਿਲਕੁਲ ਬਦਲ ਗਿਆ। ਮੈਂ ਕਿਹਾ ਜੀ ਛਾਤੀ ਦੀ ਜ਼ੋਰ ਨਾਲ ਉਹਨਾਂ ਨੇ ਐਡੀਆਂ ਐਡੀਆਂ ਉਹ ਹੇਕਾਂ ਉੱਚੀਆਂ ਲਾਉਣੀਆਂ, ਆਵਾਜ਼ਾਂ ਗਾਉਣੀਆਂ ਗਾਣੇ, ਤੇ ਦੇਖੋ ਕਿਆ ਕਮਾਲ ਆ ਜਾਂਦੀ ਸੁਣ ਕੇ। ਅੱਜ ਵੀ ਤੁਸੀਂ ਉਹਨਾਂ ਨੂੰ ਕਿਤੋਂ ਕੱਢ ਕੇ ਲਾਓ, ਤੁਸੀਂ ਤੁਹਾਨੂੰ ਮਜ਼ਾ ਆਉਂਦਾ। ਆਪਣੇ ਅਮਰ ਸਿੰਘ ਸ਼ੌਂਕੀ ਹੋਇਆ, ਤੁਸੀਂ ਦੇਖੋ ਆਪਣੇ ਬਾਪੂ ਕਰਨੈਲ ਸਿੰਘ ਪਾਰ ਬ੍ਰਹਮ ਵਾਲੀ ਆ, ਇਹ ਕਿਹੜੇ ਪੜ੍ਹੇ ਲਿਖੇ ਸੀਗੇ, ਉਹਨਾਂ ਦੀ ਲੇਖਣੀ ਕਿੰਨੀ ਤਕੜੀ ਸੀ, ਔਰ ਹਾਂਜੀ ਅਨਪੜ੍ਹ ਸੀ ਕਹਿੰਦੇ ਉਹ ਵੀ, ਔਰ ਪੂਰੇ ਇਤਿਹਾਸਕ ਤੱਥਾਂ ਨੂੰ ਸਾਹਮਣੇ ਰੱਖ ਕੇ ਨਾਲ ਜਾਣਦੇ ਸੀ ਕਿਹੜੀਆਂ ਕਿ ਉਹਨਾਂ ਨੇ ਇਤਿਹਾਸ ਦੀਆਂ ਕਿਤਾਬਾਂ ਪੜ੍ਹੀਆਂ ਸੀ। ਬਿਲਕੁਲ ਬਿਲਕੁਲ, ਅੱਜ ਕੱਲ੍ਹ ਪੜ੍ਹੇ ਲਿਖੇ ਵੀ ਚੰਗਾ ਗੀਤ ਨਹੀਂ ਗਾਉਂਦੇ। ਮੈਂ ਉਹ ਕੱਲ੍ਹ ਪਰਸੋਂ ਇੱਕ ਆਪਣੇ ਪੰਜਾਬ ਦੀ ਸਿੰਗਰ ਦਾ ਅੱਜ ਕੱਲ੍ਹ ਬੜੀ ਚੜ੍ਹੀ ਲੱਗਦੀ ਆ, ਉਹ ਗਾਣਾ ਗਾ ਰਹੀ ਆ, ਕਹਿੰਦੀ ਮੇਰੀਆਂ ਅੱਖੀਆਂ ਵੇ ਜੱਟਾ ਜਿਵੇਂ ਬੰਦੂਕ ਦੀਆਂ ਗੋਲੀਆਂ। ਮੈਂ ਸ਼ਾਬਾਸ਼ ਤੇਰੇ ਤਾਂ ਪੁਰਾਣਾ। ਹਾਂਜੀ ਹਾਂਜੀ, ਹਾਂ ਦੇਖ ਲਓ, ਮੈਂ ਕਿਹਾ ਇੱਥੇ ਤਾਂ ਸ਼ਾਇਰਾਂ ਨੇ ਪੁਰਾਣਿਆਂ ਨੇ ਅੱਖਾਂ ਦੀ ਸਿਫਤ ਕੀਤੀ ਆ, ਤੇਰੇ ਹੁਸਨ ਕੀ ਮੈਂ ਕਿਹਾ ਤਾਰੀਫ ਕਰੂੰ। ਹਾਂਜੀ, ਕਿੰਨੀ ਕਿੰਨੀ ਤਾਰੀਫ ਕੀਤੀ ਅੱਖਾਂ ਦੀ, ਗੋਲੀਆਂ ਦੱਸਦੀ ਆ, ਮਤਲਬ ਕਿ ਹਥਿਆਰਾਂ ਨੂੰ ਅੱਖਾਂ ਤੱਕ ਵਾੜਤਾ। ਉਹਨਾਂ ਦੇ ਨਾਲ ਸਾਰੀ ਸਿੰਗਰ ਲਾਲ ਚੰਦ ਜਮਲਾ ਜੀ ਤੇ ਇਹਨਾਂ ਦਾ ਭਰਾ ਇੱਕ ਕਮਲਾ, ਉਹ ਵੀ ਗਾਇਕ ਕਲਾਕਾਰ ਹੁੰਦਾ ਸੀ। ਹਰਚਰਨ ਸਿੰਘ ਗਰੇਵਾਲ ਤੇ ਨਰਿੰਦਰ ਬੀਬਾ, ਰਜਿੰਦਰ ਰਾਜਨ, ਸਵਰਨ ਲਤਾ ਤੇ ਕਰਮਜੀਤ ਧੂਰੀ, ਹਾਂਜੀ ਉਹ ਸਾਡੇ ਸਕੂਲ ਚ ਦੋ ਤਿੰਨ ਵਾਰੀ ਆਏ ਨੇ। ਜਦੋਂ ਵੀ ਕੋਈ ਟੂਰਨਾਮੈਂਟ ਹੁੰਦਾ ਸੀ ਉਹਨਾਂ ਦੇ ਪਬਲਿਕ ਰਿਲੇਸ਼ਨ ਵਾਲੇ ਆਉਂਦੇ ਹੁੰਦੇ ਸੀ। ਹਾਂਜੀ, ਪਬਲਿਕ ਰਿਲੇਸ਼ਨ ਵਾਲੇ ਪੇ ਉਹਨਾਂ ਦੀ ਪੇਮੈਂਟ ਫਿਕਸ ਕੀਤੀ ਹੁੰਦੀ, ਥੋੜੀ ਜਿਹੀ ਬਾਹਲੀ ਲੰਬੀ ਚੌੜੀ ਪੇਮੈਂਟ ਨਹੀਂ ਹੁੰਦੀ ਸੀ। ਨਾ ਨਾ, 300-400 ਰੁਪਈਆ ਹੁੰਦਾ ਸੀ। ਹਾਂਜੀ, ਇੰਨਾ ਕੁ ਹੁੰਦਾ ਸੀ, ਪਰ ਬੜੇ ਉਹ ਲੋਕ ਸਾਡੇ ਸੀ, ਲਾਲ ਚੰਦ ਜਮਲਾ ਜਾਟੀ ਤਾਂ ਬਹੁਤ ਸਾਡੇ ਸੀਗੇ। ਇਹ ਸਾਰੀ ਜਿੰਨੇ ਸੀ ਨਾ ਸਿੰਗਰ, ਹਰਚਰਨ ਗਰੇਵਾਲ ਜਾਂ ਨਰਿੰਦਰ ਬੀਬਾ, ਇਹ ਸਾਰੀ ਉਸਤਾਦ ਜੀ ਦੇ ਚੇਲੇ ਹੁੰਦੇ ਸੀ। ਅੱਛਾ ਜੀ, ਵਾਹ ਜੀ ਵਾਹ, ਇਹ ਉਹਨਾਂ ਦੀ ਸ਼ਾਗਿਰਦ ਸੀ, ਉਹਨਾਂ ਤੋਂ ਸਿੱਖੀ ਸੀ ਇਹਨਾਂ ਨੇ ਗਾਇਕੀ ਜੀ। ਤੇ ਜਗ ਸਿੰਘ ਜੱਗਾ, ਜਗ ਸਿੰਘ ਜੱਗਾ ਵੀ ਲਾਲ ਚੰਦ ਜਮਲਾ ਜੱਟ ਦਾ ਸ਼ਾਗਿਰਦ ਰਿਹਾ। ਅੱਛਾ ਜੀ, ਕਿਆ ਬਾਤ ਹੈ। ਹਾਂਜੀ, ਤੁਸੀਂ ਜਗ ਸਿੰਘ ਜੱਗਾ ਦਾ ਪੁਰਾਣਾ ਗੀਤ ਸੁਣ ਕੇ ਦੇਖ ਲਓ, ਘੁੰਡ ਕੱਢ ਲਿਆ ਪਤਲੀਏ ਨਾਰੇ ਦੀ, ਸਹੁਰਿਆਂ ਦਾ ਪਿੰਡ ਆ ਗਿਆ। ਕਰਿਆ ਸੀ ਪ੍ਰੋਗਰਾਮ, ਉਹਨਾਂ ਦਾ ਕਰਿਆ ਸੀ ਪ੍ਰੋਗਰਾਮ, ਤੇ ਮੈਂ ਮੇਰੇ ਹੈਡਮਾਸਟਰ ਨੇ ਸਾਹਿਬ ਮੈਨੂੰ ਫੁੱਲਾਂ ਦਾ ਗੁਲਦਸਤਾ ਲੈ ਕੇ ਨਾ ਮੈਨੂੰ ਭੇਜਿਆ ਵੀ ਲਾਲ ਚੰਦ ਜਮਲਾ ਜੀ ਦਾ ਸਵਾਗਤ ਕਰਨਾ। ਅੱਛਾ ਜੀ, ਮੈਨੂੰ ਅੱਗੇ ਉਹਦੇ ਅੱਗੇ ਫਾਰਵਰਡ ਕੀਤਾ ਸੀ, ਮੈਂ ਜਾ ਕੇ ਫੁੱਲਾਂ ਦਾ ਗੁਲਦਸਤਾ ਲਿਆ, ਬੜੇ ਪਿਆਰ ਨਾਲ ਉਹਨਾਂ ਨੇ ਫੜਿਆ। ਮੈਂ ਕਿਹਾ ਉਸਤਾਦ ਜੀ ਮੈਂ ਤੁਹਾਡਾ ਕੀ ਨਾਂ ਲਵਾਂ, ਤੁਸੀਂ ਤਾਂ ਐਡੇ ਵੱਡੇ ਹੋ। ਕਹਿੰਦਾ ਮੈਂ ਨਹੀਂ ਬਾਇਆ ਕੋਈ ਵੱਡਾ ਬੁੱਢਾ ਨੀ, ਤੁਸੀਂ ਮੈਨੂੰ ਵੱਡਾ ਬਣਾਇਆ, ਤੇ ਤੁਸੀਂ ਦੱਸੋ ਵੀ ਤੁਸੀਂ ਪੜ੍ਹੇ ਹੋਏ ਤਾਂ ਹੈ ਨੀ ਗੇ, ਤੁਸੀਂ ਇਹ ਗੀਤ ਤੁਸੀਂ ਖੁਦ ਲਿਖਦੇ ਹੋ? ਕਹਿੰਦੇ ਹਾਂ, ਮੈਂ ਖੁਦ ਲਿਖਦਾ। ਵੀ ਤੁਹਾਨੂੰ ਕੋਈ ਮੁਸ਼ਕਿਲ ਨੀ ਆਉਂਦੀ? ਕਹਿੰਦਾ ਤੇਰੇ ਵਰਗੇ ਮੁੰਡੇ ਨੂੰ ਮੈਂ ਕੋਲ ਬਿਠਾ ਲੈਣਾ, ਉਹਨਾਂ ਨੂੰ ਲਿਖਾਈ ਜਾਂਦਾ ਤੇ ਕਿਤੇ ਲੋੜ ਪਵੇ ਤਾਂ ਫਿਰ ਸੁਣ ਵੀ ਲਈਦੇ ਤਾਂ। ਪਰ ਮੇਰੇ ਇਹ ਮੂੰਹ ਜਵਾਨੀ ਸਾਰੇ ਗੀਤ ਯਾਦ ਨੇ। ਕਿਆ ਬਾਤ ਹੈ ਜੀ, ਆਪ ਚਲੋ। ਤੇ ਉਹ ਦੇਖੋ ਜੀ, ਇਹਨਾਂ ਦਾ ਮੈਂ ਬਹੁਤ ਛੋਟੇ ਹੁੰਦੇ ਇੱਕ ਗੀਤ ਸੁਣਦਾ ਹੁੰਦਾ ਸੀ,
ਅਜੇ ਤੀਕ ਨਾਲ ਵਪਾਰੀ ਆਏ ਨੀ ਬਾਗਾਂ ਵਿੱਚ ਅੰਬ ਪੱਕ ਗਏ ਜੀ ਜੀ ਅੱਗੇ ਜਦੋਂ ਅੰਤਰੇ ਸੁਣਦੇ ਆ ਫਿਰ ਪਤਾ ਲੱਗਦਾ ਵੀ ਕਿਹੜੀ ਵਿਸਕੀ ਦੀ ਗੱਲ ਕਰਦੇ ਹੋ, ਕਿਹੜੀ ਕੁੜੀ ਦੀ ਗੱਲ ਕਰਦੇ ਆ, ਕਿੱਥੇ ਦਿਲ ਚ ਰੱਖੀ ਆ, ਉਹ ਆਤਮਾ ਦੀ ਗੱਲ ਕਰਦੇ ਆ। ਸਾਰੇ ਗੀਤਾਂ ਦੇ ਵਿੱਚੋਂ ਕੋਈ ਨਾ ਕੋਈ ਨਿਚੋੜ ਹੈਗਾ। ਹੁਣ ਇਹ ਮੇਰੇ ਖਿਆਲ ਚ 1962 ਦੀ ਗੱਲ ਹੋਣੀ ਆ। ਮੈਂ ਬਹੁਤ ਛੋਟਾ ਸੀ, ਸਾਡੇ ਪਿੰਡ ਨਾਲ ਦੇ ਪਿੰਡ ਛੋਟੀ ਮੰਗਲੀ ਟੂਰਨਾਮੈਂਟ ਹੋਇਆ ਸੀ ਜੀ ਜੀ। ਉੱਥੇ ਵੀ ਪਾਵਰ ਰਿਲੇਸ਼ਨ ਵਾਲੇ ਆਏ ਸੀ। ਅਜੇ ਗੀਤ ਇਹਨਾਂ ਨੇ ਰਿਕਾਰਡ ਨੀ ਸੀ ਕਰਾਇਆ, ਉਹ ਅਸੀਂ ਮੂਹਰੇ ਬੈਠੇ ਸੀ ਬੱਚੇ। ਅੱਛਾ ਜੀ। ਕਹਿੰਦੇ ਬੱਚਿਓ ਮੈਂ ਗੀਤ ਗਾਉਣਾ, ਮੈਨੂੰ ਤੇਰੇ ਨੀ ਪਿਆਰਾ, ਮੈਨੂੰ ਤੇਰੂ ਕਰਾਰਾ ਮੈਨੂੰ ਪੱਟਿਆ, ਤੇ ਤੁਸੀਂ ਕਹਿਣਾ ਪੱਟਿਆ। ਉਹ ਏਦਾਂ ਕਰਦੇ ਸੀ, ਦੱਸ ਮੈਂ ਕੀ ਜਹਾਨ ਵਿੱਚ, ਦੱਸ ਮੈਂ ਕੀ ਜਾਨ ਵਿੱਚੋਂ ਖੱਟਿਆ, ਤੁਸੀਂ ਕਹਿਣਾ ਪਿਆਰ ਵਿੱਚੋਂ ਖੱਟਿਆ, ਤੇ ਉਹ ਕਹਿਣਾ ਤੁਸੀਂ ਕਹਿਣਾ ਖੱਟਿਆ। ਮਹਾਨ ਕਲਾਕਾਰ ਨੇ, ਤਾਂ ਮਹਾਨ ਕਲਾਕਾਰਾਂ ਨੂੰ ਯਾਦ ਕਰਨਾ ਸਾਡਾ ਫਰਜ਼ ਵੀ ਬਣਦਾ। ਗਾਹੇ ਵਗਾਹੇ ਚੇਤੇ ਕਰੀਏ, ਖਾਸ ਤੌਰ ਤੇ ਨਾਲ ਨਾਲ ਸੰਗੀਤ ਜਦੋਂ ਅਸੀਂ ਉਹਨਾਂ ਸੁਣਦੇ, ਗੀਤ ਸੁਣਦੇ, ਤਾਂ ਨਾਲ ਮਨ ਜਿਹੜਾ ਫਿਰ ਇੱਕ ਵਾਰ ਫਿਰ ਤਰੋਤਾਜ਼ਾ ਹੋ ਜਾਂਦਾ ਪੁਰਾਣੇ ਗੀਤਾਂ ਦੇ ਨਾਲ, ਮਨ ਤੇ ਤਰੋਤਾਜ਼ਾ ਹੁੰਦਾ ਹੀ ਹੈ, ਤੇ ਨਾਲ ਜਿਹੜੀਆਂ ਸਾਡੀਆਂ ਯਾਦਾਂ ਹੈਗੀਆਂ ਉਸ ਸਮੇਂ ਦੀਆਂ ਉਹ ਵੀ ਤਰੋਤਾਜ਼ਾ ਹੋ ਜਾਂਦੀਆਂ। ਇੱਕਦਮ ਇੱਕਦਮ ਸਾਡੇ ਜ਼ਿਹਨ ਦੇ ਵਿੱਚ ਸਾਰਾ ਕੁਝ ਘੁੰਮ ਜਾਂਦਾ, ਜਿਵੇਂ ਮਸ਼ੀਨ ਚਾਬੀ ਦੇਣ ਵਾਲੀ ਕਿਤੇ, ਤੇ ਮਸ਼ੀਨ ਵਾਲਾ ਭਾਈ ਸਪੀਕਰਾਂ ਵਾਲਾ ਜਿਹੜਾ ਸਾਈਕਲ ਦੇ ਪਿੱਛੇ ਰੱਖ ਕੇ ਲਿਆਉਂਦਾ ਹੁੰਦਾ ਸੀ, ਬੈਟਰੀ ਬੂਟਰੀ ਸਾਰਾ ਕੁਝ, ਤੇ ਪਿੰਡਾਂ 'ਚ ਲਾਈਟ ਹੁੰਦੀ ਨਹੀਂ ਸੀ, ਤੇ ਉਹ ਸਾਰਾ ਕੁਝ ਸਾਡੇ ਦਿਮਾਗ ਦੇ ਵਿੱਚ ਆ ਜਾਂਦਾ ਸਾਈਕਲ 'ਤੇ ਕਿਵੇਂ ਸਪੀਕਰਾਂ ਵਾਲਾ ਭਾਈ ਆਉਂਦਾ ਸੀ। ਇੱਕ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਫਿਰ ਕੋਸ਼ਿਸ਼ ਕਰਾਂਗੇ ਤੁਹਾਡੀਆਂ ਕੋਈ ਨਾ ਕਾਲਾਂ ਲੈਣ ਦੀ, ਪਰ ਫਿਲਹਾਲ ਦੇਖਦੇ ਰਹੋ ਜਸ ਪੰਜਾਬੀ ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਮੈਂ ਚਾਹੁੰਦਾ ਸੀ ਇੱਕ ਅੱਧਾ ਗੀਤ ਹੋਰ ਲਾਲ ਚੰਦ ਜਮਲਾ ਜੱਟ ਦਾ ਦਿਖਾਉਣਾ, ਪਰ ਨਾਲ ਨਾਲ ਗੱਲਾਂ ਬਾਤਾਂ ਜਿਹੜੀਆਂ ਸੀ ਕਾਲਾਂ ਵਗੈਰਾ ਉਹਦਾ ਕਰਕੇ ਜਿੰਨਾ ਕੁ ਦਿਖਾ ਸਕੇ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਲੱਗਿਆ ਹੋਊਗਾ। ਪ੍ਰੋਗਰਾਮ ਦਾ ਸਮਾਂ ਤਕਰੀਬਨ ਵੈਸੇ ਖਤਮ ਹੈ, ਪਰ ਅਖੀਰ ਦੇ ਵਿੱਚ ਮੈਂ ਜਿਹੜੀ ਇੱਕ ਗੱਲ ਹੋਰ ਸਾਡੇ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹੁੰਦਾ। ਈਵੈਂਟਸ ਵਗੈਰਾ ਹੁਣ ਖੁੱਲ੍ਹ ਗਈਆਂ ਨੇ, ਕਾਫੀ ਬਿਜ਼ਨਸ ਵਗੈਰਾ ਖੁੱਲ੍ਹ ਗਏ ਨੇ, ਕਿਉਂਕਿ ਬਿਜ਼ਨਸ ਦਾ ਦੱਸਣ ਵਾਸਤੇ ਲੋਕਾਂ ਨੂੰ ਬਹੁਤ ਜ਼ਰੂਰੀ ਹੈ ਕਿ ਉਹਦੀ ਕਿਸੇ ਨਾ ਕਿਸੇ ਤਰ੍ਹਾਂ ਪ੍ਰਮੋਟ ਕੀਤਾ ਜਾਵੇ। ਅਤੇ ਪ੍ਰਮੋਟ ਅਗਰ ਅਸੀਂ ਪੰਜਾਬੀ ਚੈਨਲਾਂ ਦੀ ਗੱਲ ਕਰੀਏ, ਤਾਂ ਮੇਰੇ ਖਿਆਲ ਜਸ ਪੰਜਾਬੀ ਤੁਹਾਡੇ ਦਿਲਾਂ ਦੇ ਵੀ ਨੇੜੇ ਆ, ਸਾਰੇ ਦਰਸ਼ਕ ਇਹਨੂੰ ਦੇਖਦੇ ਨੇ। ਜਸ ਪੰਜਾਬੀ ਦੇ ਤੁਸੀਂ ਕੋਈ ਵੀ ਐਡ ਦੇਣੀ ਚਾਹੁੰਦੇ ਹੋ ਜਾਂ ਕੋਈ ਈਵੈਂਟ ਹੈਗੀ, ਜਿਵੇਂ ਬਹੁਤ ਸਾਰੀਆਂ ਧਾਰਮਿਕ ਈਵੈਂਟਸ ਆਉਣ ਵਾਲੇ ਸਮੇਂ ਦੇ ਵਿੱਚ ਹੈਗੀਆਂ, ਬਹੁਤ ਸਾਰੇ ਤੀਆਂ ਦੇ ਮੇਲੇ ਜਿਹੜੇ ਲੋਕਾਂ ਨੇ ਪਲਾਨ ਕੀਤੇ ਨੇ, ਬਹੁਤ ਸਾਰੀਆਂ ਹੋਰ ਈਵੈਂਟਸ ਹੈਗੀਆਂ, ਅਤੇ ਉਹਨਾਂ ਦੀ ਕਿਸੇ ਦੀ ਐਡ ਦੇਣੀ ਹੋਵੇ, ਕੋਈ ਖਬਰ ਦੇਣੀ ਹੋਵੇ, ਕੋਈ ਲਾਈਵ ਕਰਵਾਉਣਾ ਹੋਵੇ, ਚਾਹੇ ਕੋਈ ਰਿਕਾਰਡ ਕਰਕੇ ਬਾਅਦ ਦੇ ਵਿੱਚ ਦਿਖਾਉਣਾ ਹੋਵੇ ਕਿਸੇ ਵੀ ਤਰ੍ਹਾਂ ਦਾ, ਸੋ ਇਹ ਪ੍ਰੋਗਰਾਮ ਸ਼ੁਰੂ ਹੋ ਗਏ ਨੇ। ਇਹ ਮੈਨੂੰ ਪਤਾ ਵੀ ਹੈਗਾ ਥੋੜ੍ਹਾ ਹਜੇ ਔਖਾ ਹੀ ਆ, ਪੈਸੇ ਧੇਲੇ ਤੱਕ ਸਾਨੂੰ ਵੀ ਜਿੰਨੇ ਹੁਣ ਆਈਆਂ ਨੇ ਇਨਕੁਆਇਰੀਆਂ, ਅਤੇ ਉਹ ਵੀ ਕਹਿੰਦੇ ਨੇ ਵੀ ਥੋੜ੍ਹਾ ਜਿਹਾ ਰੇਟ ਜਿਹੜਾ ਉਹ ਪੈਂਡੈਮਿਕ ਵਾਲਾ ਹੀ ਲਾਓ, ਕੋਵਿਡ ਵਾਲਾ ਰੇਟ ਜਿਹੜਾ ਹਜੇ ਲਾਓ, ਵੀ ਹਜੇ ਕੰਮਕਾਰ ਬਾਹਲੇ ਪੂਰੇ ਚੱਲੇ ਨਹੀਂ ਹੈਗੇ ਇਸ ਵਾਰ, ਅਤੇ ਅਗਲੇ ਸਾਲ ਤੋਂ ਪੂਰਾ ਕਰਾਂਗੇ। ਸੋ ਅਸੀਂ ਹਰ ਤਰ੍ਹਾਂ ਦਾ ਸਹਿਯੋਗ ਦੇਣ ਨੂੰ ਤਿਆਰ ਹਾਂ ਜੀ। ਜ਼ਰੂਰੀ ਨਹੀਂ ਕਿ ਹਰ ਕੰਮ ਦੇ ਪੈਸੇ ਲੱਗਣੇ ਹੁੰਦੇ ਆ, ਕਈ ਕੰਮ ਜਿਹੜੇ ਕਮਿਊਨਿਟੀ ਦੇ ਹੈਗੇ ਅਸੀਂ ਫ੍ਰੀ ਵੀ ਸਾਰੇ ਕਰਦੇ ਹਾਂ। ਕੋਈ ਇਨਫੋਰਮੇਸ਼ਨ ਦੇਣੀ ਆ ਕਿਸੇ ਦੇ, ਕੋਈ 19-21 ਹੋ ਗਈ ਹੈ ਉਹਦੀ ਇਨਫੋਰਮੇਸ਼ਨ ਦੇਣੀ ਹੈ, ਉਹ ਸਾਰੀ ਅਸੀਂ ਫ੍ਰੀ ਵੀ ਦਿੰਦੇ ਹੈਗੇ ਹਾਂ। ਸੋ ਤੁਸੀਂ ਈਮੇਲ ਕਰ ਸਕਦੇ ਹੋ ਮੈਨੂੰ jaggi@justbroadcasting.com ਜਾਂ ਫਿਰ info@justbroadcasting.com 'ਤੇ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਲਈ ਈਮੇਲ ਕਰ ਸਕਦੇ ਹੋ, ਜਾਂ ਫਿਰ ਫੇਸਬੁੱਕ 'ਤੇ ਵੀ ਤੁਹਾਡੇ ਮੈਸੇਜ ਆਉਂਦੇ ਨੇ, ਟਵਿੱਟਰ 'ਤੇ ਵੀ ਮੈਸੇਜ ਆਉਂਦੇ ਨੇ ਸਾਡੀ, ਅੱਜ ਕੱਲ੍ਹ ਇੰਸਟਾਗ੍ਰਾਮ 'ਤੇ ਅਸੀਂ ਬਹੁਤ ਜ਼ਿਆਦਾ ਹੈਗੇ ਹਾਂ ਜੀ ਸਰਗਰਮ। ਇੰਸਟਾਗ੍ਰਾਮ 'ਤੇ ਵੀ ਤੁਸੀਂ ਕੋਈ ਜਾਣਕਾਰੀ ਲੈਣੀ ਚਾਹੁੰਦੇ ਹੋ ਉਹ ਵੀ ਲੈ ਸਕਦੇ ਹੋ, ਅਤੇ ਨਾਲ ਦੀ ਨਾਲ ਜੇ ਸਾਰਾ ਕੁਝ ਨਹੀਂ ਹੈ ਤਾਂ ਫਿਰ ਮੇਰਾ ਸੈੱਲ ਨੰਬਰ ਜਿਹੜਾ ਤੁਹਾਡੇ ਕੋਲ ਹੈਗਾ 209-450-33-62, ਕਿਤੇ ਵੀ ਸੰਪਰਕ ਤੁਸੀਂ ਕਰ ਸਕਦੇ ਹੁੰਦੇ ਹੋ। ਇਹ ਕਿਤੇ ਵੀ ਕਿਸੇ ਵੀ ਕੰਮ ਵਾਸਤੇ, ਕਿਤੇ ਵੀ ਨਿਊਯਾਰਕ ਚਾਹੇ ਗੱਲ ਕਰੀਏ, ਚਾਹੇ ਈਸਟ ਕੋਸਟ ਦੀ ਵੈਸਟ ਕੋਸਟ ਦੀ ਕਿਤੇ ਵੀ ਗੱਲ ਕਰੀਏ, ਕਿਸੇ ਵੀ ਕੰਮ ਵਾਸਤੇ ਫੋਨ ਕਰ ਸਕਦੇ ਹੋ। ਅਖੀਰ ਦੇ ਵਿੱਚ ਹੁਣ ਮੈਨੂੰ ਆਗਿਆ ਜੀ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਖੁਸ਼ ਰਹੋ, ਖੁਸ਼ ਰੱਖੋ, ਰੱਬ ਰਾਖਾ, ਜੀਵੇ ਪੰਜਾਬ, ਜੀਵੇ ਪੰਜਾਬੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਪਾਣੇ ਸਰਬੱਤ ਦਾ ਭਲਾ।